چلو جی اندر پہلے کدو والا سناؤ بولو سبحان اللہ نبی پاک علیہ الصلوۃ والسلام دے غلامو حضور علیہ الصلوۃ والسلام دے غلام جے دا نام حضرت ظاہر رضی اللہ تعالی عنہ پینڈ تھان دا رہن والے تے بدوی غلام ہے تے پینڈو غلام ہے اج کو پیراں دا مرید ہوے نا تے جے کپڑے دا کم کردا ہوے تے آ کے روز پیراں نوں ملن آوے نا تے پیراں دی بارگاہ وچ بیٹھا ہوے تے سارے پیر بھائی کہن گے یار کپڑے دا کم کرنا ہے کدے پیراں نوں وی سوٹ دے جے کوئی گھیو چینی دالاں ویچدا ہوے نا دکاندار ہوے تے انہاں آکھنا یار تیری دکان ہے تے کدی پیراں نوں وی گھیو چینی دال دتی ہے حضرت ظاہر رضی اللہ تعالیٰ عنہ پینڈ تھان دے رہن والے سن تے منڈی چ ویچدے سن سبزی کدو شریف نبی پاک علیہ الصلوۃ والسلام دے غلام بنے تے حضور دی بارگاہ وچ چونا سرکار دے سامنے بہنا تے ٹک ٹکی لا کے نا حضور دا چہرہ ویکھدے رہنا تے ایک دن صحابہ کہن لگے تو بڑا ٹک ٹکی لا کے حضور دا چہرہ ویکھنا ہے تے کہن لگا میں سرکار دا چہرہ ویکھنا تے مینوں بڑا سکون ملدا ہے مینوں بڑا سکون ملدا ہے حضور دا چہرہ ویکھیاں تے اون آکھا بس چہرہ ہی ویندا رہنا تے سبزی بیچنا ہے کدے میرے آقا نو بھی سبزی کھوائی آ تے ظاہر کہہ لگا دسو تے صحیح حضور نو سبزی پسند کیڑی ہے تے صحابہ کہن لگے نبی پاک علیہ السلام نہ کدو شریف بڑے شوق نہ کھاندے نے تے ہن حضرت ظاہر رضی اللہ تعالی عنہ جدوں سنے نا حضور کدو بڑے شوق نہ کھاندے نے تے انہاں دے دل دا نا اے شعور بن گیا ہن دل دی مرضی بن گئی سرکار جتھے بھی دعوت تے جان اوتھے کدو پکا ہوئے ہے او پتہ جو لگے حضور کدو شریف بڑا پسند کردے نے تے ظاہر کی کرنا پہلیاں چ جاندا ہے موٹے موٹے کدو توڑ کے تے ٹوکرے چ رکھ لیندا ہے جڑے آ کے نا منڈی فروخت کرنے نے تے چھوٹے چھوٹے گول گول نرم نرم کدو توڑ کے نا تے اپنے صافے چ بن لیندا ہے تے اے صافہ سینے نال لا لیندا ہے اے کدو سینے لا کے نا تے منڈی وچ آ جاندا ہے جڑے بیچنے ہوندے نے ٹوکرا سر تے رکھے آوندا ہے جڑے حضور دی بارگاہ وچ تحفہ پیش کرنے نے نا او سینے لائے ہوندے نے سینے لا لیندا ہے حضور دی بارگاہ وچ تحفہ لے کے جانا ہے کون ہے تے والی دے غلاموں کو نے آ کے منڈی چ کدو ویچنے تے حضور دے تحفے والے کدو چکنے تے نبی پاک علیہ السلام دی بارگاہ چ جانا کون ہے تے والی دے غلاموں روندی آ جاندے منڈی دے اندر سبزی ویچدا اے جڑے کدو میرے آقا نو تحفہ دینے نے وہ سینے دے نال لا کے میرے نبی دی بارگاہ دے اندر تحفہ لے کے آ جاندے ایک دن آیا دو دن آیا ایک دیاڑے میرے آقا نے فرمایا لال جی کملی والے فرمایا جیڑا تحفہ لے کے آوے اونوں بھی تحفہ دینا چاہیے عرض کیتی کملی والے حکم کریا جے میرے آقا فرمایا ظاہر نو کسے نے دس دیتا ہے سانو کدو شریف بڑا چنگا لگدا ہے اے رو دی کدو میری بارگاہ وچ تحفہ لے کے آ جاندا ہے ہن جدوں بھی آئے گا ظاہر اگلے دن ظاہر کدو لے کے میرے نبی دی بارگاہ دے اندر آیا میرے آقا فرمایا بلال جی کملی والے میرے آقا فرمایا بلال کھجوراں لے حضرت بلال حبشی کھجورا میرے نبی دی بارگاہ دے اندر لے کے میرے آقا نے کھجورا ظاہر نو تحفہ دے دتیاں ظاہر نے کھجورا کھا لیاں گٹکاں جیب وچ پا لیاں اوناں کھجورا دیاں گٹکاں نے جنہاں نو یار دے ہاتھ لگے ہوئے انہیں کھجورا دیاں گٹکاں جیب دے اندر پا لیاں اج کو پنڈ دا ماڑا جیا بندا اوئے اودی یاری پنڈ دے چودھری دے نال لگ جے کسے ماڑے دی یاری ایم پی اے دے نال لگ جے ایم این اے دے نال لگ جے او لوکاں نوں دسدا اے لوگو ہاں تے ماڑا پنڈ دا چودھری میرا یار اے ہاں تے ماڑا ایم پی اے دا میری یاری اے ہاں تے ماڑا ایم این اے دے نال میری یاری اے ظاہر نے کھجورا کھا لیاں گٹکاں جیب وچ پا لیاں تے منڈی دے اندر آ گیا جیڑا بندہ وی کولوں دی لنگدا اے اونوں کہندے میری آقا نا یاری لگ گئی اے نبی میرا یار اے
ਮੈਂ ਨਬੀ ਦਾ ਯਾਰ ਲੋਕਾਂ ਆਖਣਾ ਜ਼ਾਕਰ ਮੂੰਹ ਛੋਟਾ ਤੇ ਗੱਲ ਵੱਡੀ ਏ ਬਸ ਗੁਲਾਮ ਏ ਨਾ ਥੋੜਾ ਹੀ ਯਾਰੀ ਦਾ ਦਾਵਾ ਕਰਨਾ ਏ ਜਦੋਂ ਲੋਕਾਂ ਨੇ ਗੱਲਾਂ ਕਰਨੀਆਂ ਜ਼ਾਕਰ ਨੇ ਆਪਣੀ ਜੇਬ ਵਿੱਚ ਹੱਥ ਪਾ ਲੈਣਾ ਉਹ ਖਜੂਰਾਂ ਦੀਆਂ ਗਿਟਕਾਂ ਬਾਹਰ ਕੱਢਣੀਆਂ ਕਹਿਣਾ ਤਾਨੇ ਮਾਰਨ ਵਾਲਿਓ ਗੱਲ ਯਾਰੀ ਤੱਕ ਨਹੀਂ ਰਹੀ ਗੱਲ ਤੋਹਫਿਆਂ ਤੱਕ ਚਲੀ ਗਈ ਏ ਮੈਂ ਆਪਣੇ ਆਕਾ ਨੂੰ ਤੋਹਫੇ ਦੇਣਾ ਮੇਰੇ ਆਕਾ ਮੈਨੂੰ ਤੋਹਫੇ ਦੇਂਦੇ ਨੇ ਜੇ ਯਕੀਨ ਨਹੀਂ ਆ ਰਿਹਾ ਖਜੂਰਾਂ ਦੀਆਂ ਗਿਟਕਾਂ ਵੇਖ ਲਓ ਉਹਨਾਂ ਖਜੂਰਾਂ ਦੀਆਂ ਗਿਟਕਾਂ ਨੇ ਜਿਨ੍ਹਾਂ ਨੂੰ ਮੇਰੇ ਆਕਾ ਦੇ ਹੱਥ ਲੱਗੇ ਹੋਏ رسول کے بولا ਉਹ ਨਾ ਖਜੂਰਾਂ ਦੀਆਂ ਨੇ ਜਿਹਨਾਂ ਨੂੰ ਹਜ਼ੂਰ ਦੇ ਹੱਥ ਲੱਗੇ ਨੇ ਲੋਕਾਂ ਨਾਲ ਬੜੀਆਂ ਗੱਲਾਂ ਕਰਨੀਆਂ ਤਾਨੇ ਮਾਰਨੇ ਤੇ ਜਦੋਂ ਕਿਸੇ ਨੂੰ ਮਿਹਣਾ ਵਜੇ ਨਾ ਯਾਰ ਦਾ ਤਾਨਾ ਵਜੇ ਨਾ ਯਾਰ ਦਾ ਤੇ ਫਿਰ ਦਿਲ ਤੇ ਚੋਟ ਲੱਗਦੀ ਹੈ ਕਿ ਨਹੀਂ ਉਹ ਕੁਰਾਨ ਗਵਾਏ ਸਹੇਲੀਆਂ ਮਿਹਣਾ ਮਾਰਿਆ ਨਾ ਜ਼ੁਲੈਖਾ ਨੂੰ ਨੀ ਤੂੰ ਗੁਲਾਮ ਨੂੰ ਦਿਲ ਦੇ ਬੈਠੀ ਹੈ ਤੇ ਜ਼ੁਲੈਖਾ ਕਹਿਣ ਲੱਗੀ ਚੁੱਪ ਕਰੋ ਮਿਹਣੇ ਨਾ ਮਾਰੋ ਤੁਸਾਂ ਅਜੇ ਵੇਖਿਆ ਜੋ ਨਹੀਂ ਤੁਸਾਂ ਅਜੇ ਵੇਖਿਆ ਜੋ ਸਹੇਲੀਆਂ ਕਹਿਣ ਲੱਗੀਆਂ ਫਿਰ ਵਿਖਾ ਤੇ ਮੁਫਸਰੀਨ ਫਰਮਾਉਂਦੇ ਨੇ ਸਹੇਲੀਆਂ ਪਤਾ ਮਿਹਣਾ ਕਿਉਂ ਮਾਰਿਆ ਸੀ ਸਹੇਲੀਆਂ ਨੂੰ ਪਤਾ ਸੀ ਉਹਨੇ ਤੇ ਪਤਾ ਨਹੀਂ ਯੂਸਫ ਵੇਖਿਆ ਜਾਣਾ ਕਿ ਨਹੀਂ ਵੇਖਿਆ ਜਾਣਾ ਜ਼ੁਲੈਖਾ ਨੂੰ ਮਿਹਣੇ ਮਾਰੋ ਇਹ ਯੂਸਫ ਨੂੰ ਲੈ ਕੇ ਆਵੇਗੀ ਤੇ ਯੂਸਫ ਦੀ ਦੀਦ ਤੇ ਹੋਵੇਗੀ ਨਾ ਉਹਨਾਂ ਮਿਹਣੇ ਮਾਰੇ ਜ਼ੁਲੈਖਾ ਗਈ ਹਜ਼ਰਤ ਯੂਸਫ ਅਲੈਹਿਸ ਸਲਾਮ ਨੂੰ ਕਹਿਣ ਲੱਗੀ ਜ਼ਰਾ ਆਇਆ ਜੇ ਹੁਣ ਤਵੱਜੋ ਰੱਖਣੀ ਹਜ਼ਰਤ ਯੂਸਫ ਇਤਨੇ ਹਸੀਨ ਸਨ ਕਿ ਆ ਪਹਿਨ ਕਰਕੇ ਨਾ ਆਪਣੇ ਚਿਹਰੇ ਤੇ ਨਕਾਬ ਰੱਖਦੇ ਸਨ ਪਰਦਾ ਰੱਖਦੇ ਸਨ ਹਸੀਨ ਬੜੇ ਸਨ ਤੇ ਜਦੋਂ ਜ਼ੁਲੈਖਾ ਆਈ ਨਾ ਤੇ ਇਸ਼ਕ ਆਪਣੇ ਆਪ ਤੇ ਬੜੀ ਗੈਰਤ ਰੱਖਦਾ ਆਸ਼ਿਕ ਦਾ ਦਿਲ ਕਰਦਾ ਮੇਰਾ ਯਾਰ ਹੈ ਬਸ ਮੈਂ ਹੀ ਵੇਖਾਂ ਕੋਈ ਹੋਰ ਨਾ ਵੇਖੇ ਤੇ ਜ਼ੁਲੈਖਾ ਕਹਿਣ ਲੱਗੀ ਆਇਆ ਜੇ ਤੇ ਇਹ ਚਿਹਰੇ ਤੇ ਪਰਦਾ ਕਰਕੇ ਆਇਆ ਜੇ ਜਦੋਂ ਸਹੇਲੀਆਂ ਦੇ ਕੋਲੋਂ ਗੁਜ਼ਰੋ ਨਾ ਸਾਰਾ ਨਾ ਹਟਾਇਆ ਜੇ ਬਸ ਥੋੜਾ ਜਿਹਾ ਪਰਦਾ ਨੀਵਾਂ ਕਰਿਆ ਜੇ ਹਜ਼ਰਤ ਯੂਸਫ ਅਲੈਹਿਸ ਸਲਾਮ ਆਏ ਨਾ ਤੇ ਥੋੜਾ ਜਿਹਾ ਨਕਾਬ ਪਰਾਂ ਕੀਤਾ ਉਹ ਜਿਹੜੀਆਂ ਵੇਖਣਾ ਚਾਹੁੰਦੀਆਂ ਸਨ ਨਾ ਉਹਨਾਂ ਨੇ ਹੱਥ ਤੇ ਛੁਰੀਆਂ ਪਕੜੀਆਂ ਸਨ ਤੇ ਫਰੂਟ ਪਈਆਂ ਕੱਟਦੀਆਂ ਸਨ ਤੇ ਛੁਰੀਆਂ ਦੇ ਨਾਲ ਫਰੂਟ ਕੱਟਦਿਆਂ ਕੱਟਦਿਆਂ ਨਾ ਉਂਗਲਾਂ ਕੱਟ ਲਈਆਂ ਪਤਾ ਨਹੀਂ ਲੱਗਿਆ ਉਂਗਲਾਂ ਕੱਟੀਆਂ ਪਤਾ ਕੋਟ ਵਾਰ ਦੇ ਰਹਿਣ ਵਾਲੇ ਗਿਰਦੋ ਨਵਾਤ ਵਾਣੇ ਵਾਲੇ ਜੁਮਲਾ ਦੇਣ ਲੱਗਾ ਸੁਣੋਗੇ ਤੜਪ ਜਾਓਗੇ ਜਿਨ੍ਹਾਂ ਵੇਖਿਆ ਹੁਸਨੇ ਯੂਸਫ ਉਹਨਾਂ ਦੀਆਂ ਹੋ ਗਈਆਂ ਉਂਗਲਾਂ ਦੇ ਟੁਕੜੇ ਹੁਸਨੇ ਯੂਸਫ ਤੱਕ ਕੇ ਉਂਗਲਾਂ ਦੇ ਟੁਕੜੇ ਹੋ ਗਏ ਮੇਰੇ ਨਬੀ ਦੀ ਉਂਗਲੀ ਦਾ ਇਸ਼ਾਰਾ ਤੱਕ ਕੇ ਚੰਨ ਦੇ ਟੁਕੜੇ ਹੋ ਗਏ ਜ਼ਾਹਿਰ ਉਹਨੂੰ ਲੋਕਾਂ ਬੜੇ ਤਾਨੇ ਤੇ ਮੇਹਣੇ ਮਾਰਨੇ ਦਿਲ ਟੁੱਟ ਜਾਣਾ ਤੇ ਨੁਕਰੇ ਬਹਿ ਕੇ ਨਾ ਰੋਣਾ ਸ਼ੁਰੂ ਹੋ ਜਾਣਾ ਕਿ ਮੈਂ ਨਬੀ ਦੀ ਯਾਰੀ ਦੀ ਗੱਲ ਕਰਨਾ ਤੇ ਲੋਕ ਮੈਨੂੰ ਤਾਨੇ ਮਾਰਦੇ ਨੇ ਲੋਕ ਮੇਹਣੇ ਮਾਰਦੇ ਨੇ ਉਹਨੇ ਬੜਾ ਰੋਣਾ ਇੱਕ ਦਿਨ ਨਾ ਹਜ਼ੂਰ ਤੇ ਕੁਝ ਗੁਲਾਮ ਨਬੀ ਪਾਕ ਦੀ ਬਾਰਗਾਹ ਚ ਆਏ ਤੇ ਆ ਕੇ ਅਰਜ਼ ਕੀਤੀ ਯਾ ਰਸੂਲ ਅੱਲਾਹ ਸੱਲੱਲਾਹੁ ਅਲੈਹਿ ਵਸੱਲਮ ਜ਼ਾਹਿਰ ਮੰਡੀ ਚ ਜਾ ਕੇ ਤੁਹਾਡੀ ਯਾਰੀ ਦਾ ਐਲਾਨ ਕਰਦਾ ਤੇ ਲੋਕ ਤਾਨੇ ਤੇ ਮਿਹਣੇ ਮਾਰਦੇ ਨੇ ਤੇ ਨੁਕਰੇ ਬਹਿ ਕੇ ਨਾ ਬੜਾ ਰੋਂਦਾ ਨਬੀ ਪਾਕ ਨੇ ਫਰਮਾਇਆ ਸੁਬਾ ਦਿਨ ਚੜੇਗਾ ਨਾ ਤੇ ਜ਼ਾਹਿਰ ਮੰਡੀ ਚ ਸਬਜ਼ੀ ਲੈ ਕੇ ਆਏਗਾ ਤੁਸੀਂ ਉਹਨੂੰ ਦੱਸਿਆ ਜੇ ਨਾ ਅਸੀਂ ਆਪ ਮੰਡੀ ਜਾਵਾਂਗੇ ਤੇ ਸਾਰੇ ਲੋਕਾਂ ਦੇ ਸਾਹਮਣੇ ਬਹਿ ਕੇ ਨਾ ਉਹਦੀ ਯਾਰੀ ਦਾ ਐਲਾਨ ਕਰਕੇ ਆਵਾਂਗੇ ਅਸੀਂ ਆਪ ਮੰਡੀ ਚ ਜਾ ਕੇ ਸਾਰੇ ਲੋਕਾਂ ਦੇ ਸਾਹਮਣੇ ਯਾਰੀ ਦਾ ਐਲਾਨ ਕਰਾਂਗੇ ਹਜ਼ਰਤ ਜ਼ਾਹਿਰ ਅਗਲਾ ਦਿਨ ਚੜਿਆ ਨਾ ਤੇ ਟੋਕਰਾ ਕਦੂਆਂ ਦਾ ਸਿਰ ਤੇ ਚੁੱਕਿਆ ਤੇ ਮੰਡੀ ਵਿੱਚ ਆ ਗਏ ਤੇ ਲਿਆ ਕੇ ਸਾਹਮਣੇ ਟੋਕਰਾ ਰੱਖਿਆ ਹਦੀਸ ਵਿਖਾਣਾ ਮੇਰੀ ਜ਼ਿੰਮੇਵਾਰੀ ਹੈ ਲੇਕਿਨ ਆ ਜਿਹੜਾ ਮੈਂ ਥੋੜ੍ਹਾ ਜਿਹਾ ਅੰਦਾਜ਼ ਦੇਣਾ ਚਾਹੁੰਦਾ ਇਹ ਮੇਰਾ ਇੱਕ ਆਪਣਾ ਜ਼ੌਕ ਹੈ ਸਬਜ਼ੀ ਵੇਚਣ ਵਾਲਾ ਜੇ ਕੋਈ ਆਲੂ ਵੇਚਦਾ ਹੋਵੇ ਤੇ ਕਿਹਦੀ ਆਵਾਜ਼ ਲਾਏਗਾ ਇਹ ਹੋ ਸਕਦਾ ਬੰਦਾ ਸਾਹਮਣੇ ਆਲੂ ਰੱਖ ਕੇ ਤੇ ਆ ਕੇ ਕੱਦੂ ਲੈ ਲਓ ਬੋਲੋ ਤੇ ਸਹੀ ਜੇ ਕੋਈ ਸਾਹਮਣੇ ਬੈਂਗਣ ਰੱਖ ਕੇ ਆ ਕੇ ਆਲੂ ਲੈ ਲਓ
ਇੰਜ ਨਹੀਂ ਨਾ ਆਉਂਦਾ ਜਿਹੜੀ ਸ਼ੈ ਸਾਹਮਣੇ ਰੱਖੀ ਹੋਵੇ ਬੰਦਾ ਆਵਾਜ਼ ਤੇ ਮਾਰਦਾ ਨਾ। ਹਜ਼ਰਤ ਜ਼ਾਹਰ ਨੇ ਸਿਰ ਤੇ ਖਜੂਰਾਂ ਦਾ ਟੋਕਰਾ ਰੱਖਿਆ ਕੱਦੂ ਸ਼ਰੀਫ ਦਾ ਤੇ ਮੰਡੀ ਵਿੱਚ ਆ ਗਿਆ। ਕੌਣ ਹੈ ਦੀਵਾਨੀ ਦੇ ਗੁਲਾਮੋ ਨਬੀ ਦਾ ਯਾਰ ਕੱਦੂ ਵੇਚਣ ਆਏ। ਹਜ਼ਰਤ ਜ਼ਾਹਰ ਕੱਦੂ ਲੈ ਕੇ ਮੰਡੀ ਦੇ ਅੰਦਰ ਆਵੇ ਤੇ ਮੇਰਾ ਵਿਜਦਾਨ ਕਹਿੰਦਾ ਸਾਹਮਣੇ ਟੋਕਰਾ ਰੱਖ ਕੇ ਆਵਾਜ਼ਾਂ ਮਾਰਦੇ ਹੋਣਗੇ ਤੇ ਆਵਾਜ਼ ਇਹਦੀ ਲਈ ਹੋਵੇਗੀ ਲੋਕੋ ਕੱਦੂ ਲੈ ਲੋਕੋ ਕੱਦੂ ਲੈ ਲੋ ਬੜੇ ਨਰਮ ਕੱਦੂ ਨੇ ਬੜੇ ਚੰਗੇ ਕੱਦੂ ਨੇ ਲੋਕੋ ਕੱਦੂ ਲੈ ਲੋ ਇੱਧਰ ਕੱਦੂ ਵੇਚਣ ਦੀਆਂ ਬਾਦਾਂ ਪਈਆਂ ਲੱਗਦੀਆਂ ਨੇ ਇੱਧਰ ਜ਼ਾਹਿਰ ਕੱਦੂ ਪਿਆ ਵੇਚਦੇ ਉੱਧਰ ਮੰਡੀ ਮੇਰੇ ਆਕਾ ਆ ਨਬੀ ਕਰੀਮ ਵੀ ਚੱਲਦਿਆਂ ਚੱਲਦਿਆਂ ਮੰਡੀ ਦੇ ਅੰਦਰ ਆ ਗਏ ਮੇਰੇ ਆਕਾ ਉਧਰੋਂ ਨਹੀਂ ਆਏ ਜਿੱਧਰ ਜ਼ਾਹਿਰ ਨੇ ਚਿਹਰਾ ਕੀਤਾ ਹੈ ਨਬੀ ਕਰੀਮ ਉਹਦੀ ਕੰਡ ਵੱਲੋਂ ਆ ਗਏ ਮੇਰੇ ਆਕਾ ਖਰਾਮਾ ਕਰਾਮਾ ਆ ਕੇ ਉਹਦੀਆਂ ਬਗਲਾਂ ਤਾਣੀ ਹੱਥ ਕੱਢੇ ਜ਼ਾਹਿਰ ਦੀਆਂ ਅੱਖਾਂ ਤੇ ਰੱਖੇ ਫਰਮਾਇਆ ਜ਼ਾਹਿਰ ਦੱਸ ਮੈਂ ਕੌਣ ਜਦੋਂ ਨਬੀ ਕਰੀਮ ਨੇ ਇੰਨੀ ਗੱਲ ਕੀਤੀ ਜ਼ਾਹਿਰ ਕਹਿੰਦਾ ਲੋਕੋ ਕੱਦੂ ਲੈ ਲੋ ਮੇਰੇ ਆਕਾ ਨੇ ਦੂਜੀ ਵਾਰ ਫਰਮਾਇਆ ਜ਼ਾਹਿਰ ਮੈਂ ਕੌਣ ਉਧਰ ਤਵੱਜੋ ਹੀ ਨਹੀਂ ਕਰਦਾ ਆ ਬਾਦਾ ਮਾਰਦਾ ਕੱਦੂ ਲੈ ਲੋ ਤੁਸੀਂ ਸੋਚਦੇ ਹੋ ਕਿ ਸ਼ਾਇਦ ਜ਼ਾਹਿਰ ਨੂੰ ਪਤਾ ਨਹੀਂ ਲੱਗਿਆ ਨਾ ਨਾ ਪਤਾ ਤੇ ਲੱਗ ਗਿਆ ਜਿਹੜੀ ਗਲੀ ਚੋਂ ਮੇਰੇ ਆਕਾ ਦਾ ਗੁਜ਼ਰ ਆਉਂਦਾ ਹੈ ਸਹਾਬਾ ਫਰਮਾਉਂਦੇ ਨੇ ਕਈ ਕਈ ਦਿਨ ਮੇਰੇ ਨਬੀ ਦੀ ਖੁਸ਼ਬੂ ਆਉਂਦੀ ਹੈ ਜਿੱਧਰੋਂ ਹਜ਼ੂਰ ਦੀਆਂ ਖੁਸ਼ਬੂਆਂ ਆਉਂਦੀਆਂ ਨੇ ਸਹਾਬਾ ਫਰਮਾਉਂਦੇ ਸਾਨੂੰ ਪਤਾ ਲੱਗ ਜਾਂਦਾ ਨਬੀ ਕਰੀਮ ਦੀ ਸਵਾਰੀ ਇੱਧਰੋਂ ਗੁਜ਼ਰੀ ਹੈ ਜਿੱਦੋਂ ਮੇਰੇ ਆਕਾ ਗੁਜ਼ਰ ਜਾਣ ਖੁਸ਼ਬੂਆਂ ਆਉਂਦੀਆਂ ਨੇ ਉਹਨੂੰ ਪਤਾ ਕਿਉਂ ਨਾ ਲੱਗਾ ਹੋਵੇਗਾ ਜਿਹਦੀ ਕੰਡ ਨਾਲ ਮੇਰੇ ਆਕਾ ਦਾ ਸੀਨਾ ਲੱਗਾ ਹੋਵੇਗਾ ਨਬੀ ਕਰੀਮ ਨੇ ਅੱਖਾਂ ਤੇ ਹੱਥ ਰੱਖੇ ਨੇ ਮੇਰੇ ਆਕਾ ਫਰਮਾਇਆ ਜ਼ਾਹਿਰ ਮੈਂ ਕੌਣ ਉਧਰ ਤਵੱਜੋ ਹੀ ਨਹੀਂ ਆਉਂਦਾ ਕੱਦੂ ਲੈ ਲੋ ਮੇਰੇ ਆਕਾ ਨੇ ਥੋੜਾ ਜਿਹਾ ਦਬਾ ਕੇ ਫਰਮਾਇਆ ਪੁੱਛ ਮੈਂ ਕੌਣ ਅੱਗੇ ਹੌਲੀ ਆਵਾਜ਼ਾਂ ਮਾਰ ਦੇ ਹੁਣੇ ਆਵਾਜ਼ ਉੱਚੀ ਕਰ ਲਈ ਉੱਚੀ ਆਵਾਜ਼ ਮਾਰ ਕੇ ਕਹਿੰਦਾ ਲੋਕੋ ਕੱਦੂ ਲੈ ਲੋ ਲਵੋਗੇ ਪਛਤਾਓਗੇ ਆ ਵੇਖੋ ਕੱਦੂ ਲੈ ਲੋ ਬੜੇ ਨਰਮ ਕੱਦੂ ਨੇ ਬੜੇ ਚੰਗੇ ਕੱਦੂ ਨੇ ਉਹ ਤਾਨੇ ਮਾਰਨ ਵਾਲੇ ਹੋ ਅੱਜ ਕੱਦੂ ਲੈ ਲੋ ਮੇਰੇ ਮਾਰਨ ਵਾਲੇ ਹੋ ਅੱਜ ਕੱਦੂ ਲੈ ਲੋ ਤੁਸੀਂ ਆਖੋਗੇ ਮੌਲਵੀ ਦੀ ਆਵਾਜ਼ਾਂ ਉੱਚੀ ਕਿਉਂ ਮਾਰਦੇ ਉਹ ਉੱਚੀ ਆਵਾਜ਼ਾਂ ਮਾਰ ਕੇ ਲੋਕਾਂ ਨੂੰ ਦੱਸਣਾ ਚਾਹ ਰਹੇ ਉਹ ਜਿਹਦੀ ਯਾਰੀ ਦੀਆਂ ਗੱਲਾਂ ਕਰਦੇ ਰਹੇ ਉਹ ਅੱਜ ਆਪਣੀਆਂ ਅੱਖਾਂ ਨਾਲ ਵੇਖ ਲੋ ਉਹ ਕੋਈ ਯਾਰੇ ਆਪੇ ਹੀ ਜੱਫਾ ਪਾਈ ਖਲੋਤਾ ਉੱਚੀ ਉੱਚੀ ਆਵਾਜ਼ਾਂ ਮਾਰ ਕੇ ਨਾ ਜ਼ਾਹਿਰ
ਉਹ ਸਾਰੇ ਲੋਕਾਂ ਨੂੰ ਇਕੱਠਾ ਕਰਨਾ ਚਾਹੁੰਦਾ ਹੈ, ਆਪਣੇ ਵੱਲ ਤਵੱਜੋ ਦਿਲਾਉਣਾ ਚਾਹੁੰਦਾ ਹੈ ਕਿ ਆ ਯਾਰੀ ਦੇ ਮੈਨੇ ਮਾਰਦੇ ਸੋਨਾ, ਅੱਜ ਵੇਖੋ ਮਹਿਬੂਬ ਆ ਕੇ ਨਾ ਜੱਫਾ ਬਾਈ ਖਲੋਤਾ ਹੈ ਅਤੇ ਜ਼ਾਹਿਰ ਨਾ ਆਵਾਜ਼ਾਂ ਮਾਰਦਾ ਹੈ। ਹਜ਼ੂਰ ਫਰਮਾਉਂਦੇ ਨੇ ਮੈਂ ਕੌਣ ਆ, ਜ਼ਾਹਿਰ ਉੱਚੀ ਉੱਚੀ ਆਵਾਜ਼ਾਂ ਮਾਰੀ ਰਹੇ। ਨਬੀ ਪਾਕ ਅਲੈਹਿ ਸਲਾਤੁ ਵਸਲਾਮ ਨੂੰ ਖਬਰ ਹੋ ਗਈ, ਹਜ਼ੂਰ ਨੂੰ ਪਤਾ ਲੱਗ ਗਿਆ, ਅਗਰ ਮੈਂ ਸਾਰੀ ਰਾਤ ਵੀ ਪੁੱਛਦਾ ਰਿਹਾ ਨਾ ਇਹਨੇ ਨਹੀਂ ਬੋਲਣਾ। ਇਹਨੂੰ ਨਿਸਬਤ ਲੱਗੀ ਹੈ, ਨਿਸਬਤ ਲੱਗ ਗਈ, ਸੀਨਾ ਮੁਬਾਰਕ ਇੰਝ ਲੱਗਾ ਨਾਲ ਜਿਸਮ ਦੇ, ਨਿਸਬਤ ਲੱਗ ਗਈ ਹੈ ਜ਼ਾਹਿਰ ਨੂੰ। ਨਬੀ ਪਾਕ ਅਲੈਹਿ ਸਲਾਮ ਨੂੰ ਪਿਆਰ ਆਇਆ ਨਾ ਅਤੇ ਜ਼ਾਹਿਰ ਕਹਿਣ ਲੱਗਾ ਜੀ ਕੱਦੂ ਲੈ ਲਓ। ਹਜ਼ੂਰ ਨਾ ਜ਼ਾਹਿਰ ਦਾ ਹੱਥ ਫੜਿਆ ਨਾ ਅਤੇ ਪੇਂਡੂ ਸੀ ਨਾ ਅਤੇ ਜ਼ੂਰ ਫਰਮਾਉਂਦੇ ਨੇ ਆ ਬੱਦੂ ਲੈ ਲਓ। ਜਦੋਂ ਆਵਾਜ਼ ਮਾਰੀ ਨਾ ਕੱਦੂ ਲੈ ਲਓ, ਹਜ਼ੂਰ ਫਰਮਾਉਂਦੇ ਨੇ ਆ ਬੱਦੂ ਲੈ ਲਓ। ਇੰਨੀ ਗੱਲ ਕੀਤੀ ਨਾ ਅਤੇ ਜ਼ਾਹਿਰ ਜਲਦੀ ਨਾ ਹਜ਼ੂਰ ਦੇ ਕਦਮਾਂ 'ਚ ਡਿੱਗ ਪਿਆ। ਕਮਲੀ ਵਾਲਿਆ ਮੈਂ ਗੁਲਾਮ ਹਾਂ, ਮੈਨੂੰ ਕਿਹਨੇ ਖਰੀਦਣਾ? ਹਜ਼ੂਰ ਫਰਮਾਇਆ ਜ਼ਾਹਿਰ ਇੰਝ ਨਾ ਕਰੀ, ਜਿਹਦੀ ਬਾਂਹ ਮੁਹੰਮਦ ਫੜੀ ਉਹਦਾ ਮੁੱਲ ਦੇ ਕੌਣ ਸਕਦਾ? ਜਿਹਦੀ ਬਾਂਹ ਹੀ ਮੈਂ ਫੜ ਲਵਾਂ, ਦਸ ਜ਼ਮਾਨੇ ਤੇ ਕੌਣ ਹੈ ਜਿਹੜਾ ਉਹਦੀ ਕੀਮਤ ਲਾਵੇ, ਕੌਣ ਹੈ ਜਿਹੜਾ ਉਹਦਾ ਮੁੱਲ ਦੇਵੇ? ਤੇ ਮੇਰਾ ਵਿਦਾਨ ਨਬੀ ਦਾ ਯਾਰ ਕਹਿੰਦਾ ਹੋਣਾ ਮੈਂ ਕੋਜੀ ਤੇ ਮੇਰਾ ਦਿਲ ਪਰ ਸੋਨਾ ਤੇ ਮੈਂ ਕੀ ਕਰੇ ਉਸ ਜ਼ਿੰਦਾਬਾਦ।